मलका पास है, आ जाओ रे, आ जा खड़े। लो जी वीरो आ जा टोनी। लो जी वीरो माशाल्लाह शिफ्ट से कर देता ना इधर मैं, ठीक है, क्योंकि बच्चों वास्ते तो बहुत अच्छी दीवार है, बाहर नहीं हले निकल सकते, तो जगह बहुत तंग सी, तो माशाल्लाह 20 बच्चे ने, तो देखो 20 बच्चों ने पर अपने पर थले लै के बड़े आराम ना मुर्गी बैठी है माशाल्लाह। वेखो भी मादी छड़ी सी वापस आके अंडिया से बैठ गई है जी, इन्हू कर दे बंद, क्योंकि दूसरी बच्चे वाली जी मादी वो मार दी है, तो ये फिर कर दे लड़ाइया, ठीक है जी। लो जी वीरो मलका अंदर बांध दिता जो मुर्गे छां ते कर दिते, डॉग शॉग सारा पानी पाता, कानी नूं पानी पाता, चूहे अंदर शिफ्ट कर दिते, सारा कम शम निबड़ गया। अस्सलाम वालेकुम, कैसे हैं दोस्त जनाब, ईद मुबारक एक दफा फिर, ते ईद वाले दिन दा व्लॉग आ जनाब, ते जिन्हां जानवर जिन्हां रखे उन्हां ने कह दियां इदां होंदियां वीरो, असीं हुण सारा काम कुम निबड़िया, कपड़े चेंज किए, याद ही नहीं रहा उदों वीडियो बनाउण दा काम जारे लगा रहा, मैं कहा टाइम मैं काम निबड़ के जावां, हुण फिर कपड़े चेंज किए जनाब, काम वाले कपड़े लाए ते चला हुण घर, काम शाम निबेड़ के, तो बाकी का व्लॉग जो शाम को आके डेरे से आगे चलिए घर भी कोई ना कोई आ जाता, तो फिर उधर भी टाइम देिए जनाब, अल्लाह खैर करे, तो वापसी आके वीर अज के ईदर दिन का व्लॉग दिखाने हैं, तो आई होप के वीर पसंद आएगा, फिर मेरे देश परदेश वाले सारे वीर जनाब ईद मुबारक दिलों, तो अल्लाह पाक तुम खुश रखे, अपने दुमान रखे जनाब, तो साड़ी फैमिली हो जनाब, मैं वीर ने शेयर करिए, तो यार मेरा फोन खराब से, बहुत सारे दोस्तों ने मैसेज आए होने हैं, ठीक है, मेरा फोन जोड़ा बिल्कुल ही जवाब दे गया वा, चलता जरूर आ, कितों रीस्टार्ट हो जाता, एक मैसेज भी नहीं सुन देता, रीस्टार्ट हो जाता, रीस्टार्ट हो जाता, तो इंशाल्लाह ईद के दिन कट गया तो फोन चेंज करांगा, तो इस करके जो किसी दोस्त ने मैसेज किए या रिप्लाई की नहीं कर सकिया, तो वीडियो एडवांस दस रहा तुम्हें कि मेरा फोन खराब है, इस करके मेरा तुम्हारा रबता ना हो सके, तो नाराज़ ना आइए, ना कि तुम चाहत ना मैसेज किया तो मैं जनाब वाली तुम्हारा जवाब नहीं दे सकिया, तो इस करके पहले दस दिता, बाकी जिन्हें इंशाल्लाह जवाब दिता गया लाजमी देवगा, जिन देर चलता रहा, तो जो रीस्टार्ट होगा वीडियो एडवांस माफ कर दिया। हां जी टोनी जी ईद मुबारक जनाब, ईद मुबारक, ठीक हो ना, बड़ा रामी है तू, बहु रामी है, तगड़ा गेम है ना, अलाज कर दे तेरा भी अज। लो जी वीरो आके ते चूचे जूते ने छड़, मैं कहा तेरा बाहर खुले फिर तो लाने, माशाल्लाह हुण ना नसे भजे फिर दे, दरवाजा खुला हों कबूतर घट ने, ये आपे छाल मार के अंदर चल जाते, तो बाकी दनान साहब घर गए दुध फड़ाने लिए आंदे आ, आज जाके जड़ा बॉक्स है अंदर रख दें, दूसरा बॉक्स कटते हैं, तो बच्चे माशाल्लाह हुण ग्रोथ सा ना, तुहानू पता टाइम शुरू हो गया, हुण नसदे भजदे बाहर छड़ी दे चिचड़ वगैरह जड़े ना वो भी इतों सफाया करते हैं, मां वर गया तू इत बैठा, ओह लत्त सट लगी हुई, ओह पता लग गया लंगड़ा रहा, लंगड़ा रहा कि चढ़न लत्थन लगे ना, सत्त सट लग गई इन्हें, ओहो मैं देखना मैं फड़ के ना, फड़ के देखना की रौला बनया, दूसरे बच्चे वो ना से बच्चे फिर बेचारा इतने माँ लागे आ गया। मलकान वीरो इधर बन दिता जी, वेख लो वर्दी शादी कर ली जो चेंज, तो मैं लगा इतों ने गंद छन जरा सवेर का मारा से रात का, इतों मैं चक लीए सवेरे तो बहुत हो गई सी अंदर बन गया, चलो मैं पता नहीं बढ़ जाएगा, थोड़े ने बन दिता, तो ओला तेरा बेड़ा करके जी, ओह सारा भाई मूंह तो खिला के थले लाया हो, दसो यार ओ ये खाण वास्ते नहीं तेरे लिया, तेरे पाण वास्ते तू लवाया कि मैं दस है, बड़ी कुछ तेज निकली बी दस हद हो गई, अच्छा कन्ना तो अगे निकल आया हुआ, चल बस चलो हूँ फिट हो गया जबरदस्त। लो जी फिर हम स्पाइस भी कर लीए, तो जानवर त्रिपाल त्रिपोल भी खोलनी, वेखो प्योर शुरू कर दिता, तो मोटो का जख्म भी अल्लाह का शुक्र है काफी बेहतर हो गया अगे नालों, हाँ भी मोटो कैसी हो ठीक हो, तीन दफा क्रॉस कराती जुगनू को, तीन दफा कल चौथी हरी करा लगा चांद रात को,
ਤੇ ਹੋਈ ਨਹੀਂ। ਮੈਂ ਕਿਹਾ ਚਲੋ ਕੋਈ ਨਾ, ਅੱਲਾ ਖੈਰ ਕਰੇ। ਹੱਡੀਆਂ ਛੱਡੀਆਂ ਲਿਆਂਦੀਆਂ, ਰੋਟੀਆਂ ਛੋਟੀਆਂ ਮੁਰਗੀ ਉੱਤੇ ਚੜ ਕੇ ਤੇ ਆਪ ਖਾਈ ਜਾ ਰਹੀ ਹੈ ਤੇ ਬੱਚਿਆਂ ਨੂੰ ਨਹੀਂ ਖਿਲਾ ਰਹੀ ਹੈ। ਇਹ ਤੁਹਾਡੇ ਖਾਣ ਵਾਲੀਆਂ ਨਹੀਂ ਹੈਗੀਆਂ, ਤੁਹਾਡੇ ਖਾਣ ਵਾਲਾ ਜਿਹੜਾ ਮਾਲ ਹੁੰਦਾ ਨਾ ਉਹ ਮੈਂ ਤੁਹਾਨੂੰ ਆਪ ਹੀ ਦੇ ਦਿੰਦਾ ਹੁੰਦਾ। ਲਓ ਜੀ ਵੀਰੋ, ਕੋਈ ਦੋਸਤ ਆਏ ਸੀ ਅੱਜ ਫੀਮੇਲ ਲੈ ਕੇ, ਕਹਿੰਦਾ ਜੀ ਕ੍ਰਾਸ ਕਰਾਉਣੀ ਹੈ ਰੈਗਨੌਰ ਕੋਲੋਂ, ਤੇ ਰੈਗਨੌਰ ਕੋਲੋਂ ਤੇ ਬੜਾ ਖੱਪੇ ਥੱਪੇ ਜਨਾਬ, ਰੈਗਨੌਰ ਕੋਲੋਂ ਹਲੇ ਕ੍ਰਾਸ ਨਹੀਂ ਹੋਈ। ਜਿਸ ਤਰ੍ਹਾਂ ਕਿ ਮੈਂ ਦੱਸਦਾ ਉਹਨਾਂ ਕੋਲ ਹਲੇ ਛੋਟਾ ਵਾ, ਬਰੀਡ ਨਹੀਂ ਕਰਦਾ। ਅਤੇ ਮਾਦੀ ਵੀ ਬੜੀ ਸੋਹਣੀ ਸੀਗੀ, ਕੋਸ਼ਿਸ਼ ਦੀ ਪੂਰੀ ਕੀਤੀ ਕਿ ਚਲੋ ਯਾਰ ਉਹਨਾਂ ਕੋਲ ਕ੍ਰਾਸ ਹੋ ਜੇ, ਕਿਉਂਕਿ ਮਾਦੀ ਦੀ ਹਾਈਟ ਸ਼ਾਈਟ ਬੜੀ ਅੱਛੀ ਹੈ। ਬਰਾ ਲੈ ਕੇ ਕਾਫੀ ਖੱਪਣ ਤੋਂ ਬਾਅਦ ਜਦੋਂ ਕਾਮਯਾਬ ਨਹੀਂ ਹੋ ਸਕੇ ਤੇ ਫਿਰ ਭਾਈ ਹੋਣਾਂ ਨੇ ਕਿਹਾ ਜਨਾਬ ਕਿ ਚਲੋ ਬਘਿਆੜੀ ਕੋਲ ਟਰੀਏ ਬਣਾ ਲੈਂਦੇ ਜਨਾਬ। ਅਤੇ ਫਿਰ ਅਗਲਾ ਜਿਹੜਾ ਸਰਪ੍ਰਾਈਜ਼ ਉਹ ਮੈਂ ਤੁਹਾਨੂੰ ਦਿਖਾਉਣ ਲੱਗਾ ਜੇ ਤੁਸੀਂ ਹੈਰਾਨ ਹੋ ਜਾਓਗੇ ਹੁਣੀ। ਹੈਲੋ ਜੀ, ਠੀਕ ਆ, ਬਘਿਆੜੀ ਕੋਲ ਟਰੀਏ, ਪਹਿਲੇ ਕਮਾਂਡੋ ਛੱਡਿਆ ਸੀ ਅਤੇ ਕਮਾਂਡੋ ਲੜ ਪਿਆ ਦੇ ਨਾਲ ਕੁੱਤੀ ਦੇ ਨਾਲ, ਉਹਨੇ ਕਿਹਾ ਪਤਾ ਨਹੀਂ ਕੀ ਆ ਗਿਆ। ਉਸ ਤੋਂ ਬਾਅਦ ਜਨਾਬ ਆ ਚਿੱਟਾ ਕੁੱਤਾ ਜਿਹੜਾ ਆਪਣੇ ਕੋਲ ਰਾਖੀ ਬਹੁਤ ਕਰਦਾ, ਜਦੋਂ ਉਹਨਾਂ ਨੇ ਵੇਖਿਆ ਕਿ ਕੌੜਾ ਬੜਾ ਨੇ, ਕਿ ਚਲੋ ਅਸੀਂ ਬੱਚੇ ਰਾਖੀ ਰੁਖੀ ਵਾਸਤੇ ਬਣਾਉਣੇ ਸੀਗੇ, ਚਲੋ ਕਿ ਬੱਚੇ ਚੰਗੇ ਬਣ ਜਾਣਗੇ, ਠੀਕ ਹੈ। ਅਤੇ ਫਿਰ ਇਹਦੇ ਕੋਲੋਂ ਜਨਾਬ ਅੱਜ ਕ੍ਰਾਸ ਕਰਾਤੀ ਈਦ ਵਾਲੇ ਦਿਨ ਸ਼ਾਮ ਨੂੰ। ਚਲੋ ਸਾਡੀ ਤਾਂ ਦੁਆ ਹੈ ਜੀ, ਇੰਨੀ ਦੂਰੋਂ ਸਫ਼ਰ ਕਰਕੇ ਆਏ ਜਾ, ਉਹ ਜਾਨਵਰਾਂ ਨਾਲ ਠਹਿਰ ਜਾਏ, ਚਲੋ ਤਾਂ ਰਾਖੀ ਰੁਖੀ ਵਾਲੇ ਬੱਚੇ ਬਣ ਜਾਏ। ਬਾਕੀ ਫੀਮੇਲ ਵੀ ਮਾਸ਼ਾਅੱਲਾ ਚੈੱਕ ਕਰੋ ਨਾ, ਪੂਰੀ ਕਾਦਾਵਰ ਅਤੇ ਖੂਬਸੂਰਤ ਫੀਮੇਲ ਸੀ। ਲਓ ਜੀ ਵੀਰੋ, ਅੰਦਰ ਅੰਦਰ ਇੱਟਾਂ ਉੱਟਾਂ ਪਈਆਂ ਸੀਗੀਆਂ, ਉਹ ਵੀ ਕੱਢ ਕੇ ਬਾਹਰ ਰੱਖ ਦਿੱਤੀਆਂ ਜੀ, ਠੀਕ ਹੈ, ਅੱਜ ਤੱਕ ਜੋੜ ਦਿੱਤੀਆਂ, ਕੋਈ ਸੋਟੀਆਂ ਜਿਹੀਆਂ ਸੀਗੀਆਂ। ਹੁਣ ਮਾਸ਼ਾਅੱਲਾ ਕਿ ਜਗ੍ਹਾ ਖੁੱਲ੍ਹੀ ਆ, ਅਤੇ ਹੁਣ ਪਤਾ ਨਹੀਂ ਮੁਰਗੀ ਡਰ ਗਈ ਸਾਨੂੰ ਵੇਖ ਕੇ, ਬੱਚੇ ਇਕੱਠੇ ਹੋ ਕੇ ਤਾਂ ਬਹਿ ਗਈ, ਬੱਚਿਆਂ ਨੂੰ ਲੈ ਕੇ ਨਹੀਂ ਅੱਗੇ, ਬੱਚੇ ਤਾਂ ਪਾਣੀ ਪੀ ਰਹੇ ਸੀਗੇ, ਖਾਣਾ ਆਪਣਾ ਪੀੜ ਚੀੜ ਖਾ ਰਹੇ ਸੀਗੇ, ਪਾਣੀ ਪੀ ਰਹੇ, ਸਾਨੂੰ ਵੇਖ ਕੇ ਤਾਂ ਇਕੱਠੇ ਹੋ ਗਏ। ਥੱਲੋਂ ਰਫ ਦੀ ਜਗ੍ਹਾ ਸੀ ਇਸ ਕਰਕੇ ਰੱਖੀ ਤਾਂ ਕਿ ਮੁਰਗੀ ਫੋਲ ਕੇ ਮਿੱਟੀ ਨਾਲੇ ਪਰਾਂ 'ਚ ਲਵੇ, ਅਤੇ ਨਾਲੇ ਬੱਚਿਆਂ ਵਾਸਤੇ ਵੀਡੀਓ ਵੇਖੀ ਤਾਂ ਕਹਿੰਦੇ ਠੀਕ ਆ, ਕੱਚੀ ਜਗ੍ਹਾ ਜਿਹੜੀ ਨਾ ਪੈਰ ਸ਼ੈਰ ਮਾਰ ਕੇ ਅਤੇ ਖਾਣ ਪੀਣ ਇੱਥੇ ਥੱਲੋਂ ਚੀਜ਼ਾਂ ਲੱਭ ਲੱਭ ਕੇ ਦਾਣਾ ਛਾਣਾ ਵਿੱਚੋਂ ਨਾ, ਤਾਂ ਬੱਚੇ ਨੂੰ ਭੁੱਖ ਸਹੀ ਲੱਗੇਗੀ, ਖੁਰਾਕ ਸਹੀ ਹਜ਼ਮ ਕਰੇਗਾ। ਹੁਣ ਜੀ ਬੋਕਸ ਹੀ ਲੱਗੇ, ਜਗ੍ਹਾ ਚੇਂਜ ਕਰਨਾ ਇਸ ਬੋਕਸ ਦਾ, ਤੁਹਾਨੂੰ ਪਤਾ ਸਾਈਜ਼ ਛੋਟਾ, ਜਿਵੇਂ ਮੋਟੋ ਨੇ ਬੱਚੇ ਦਿੱਤੇ ਸੀ। ਇਹ ਹੈਗਾ ਇਸ ਤਰ੍ਹਾਂ ਤਿੰਨ, ਅਤੇ ਇੱਦਾਂ ਚਾਰ, ਉਹ ਇੱਦਾਂ ਵੀ ਚਾਰ ਆ, ਅਤੇ ਅੱਗੇ ਨੂੰ ਵੀ ਚਾਰ, ਯਾਨੀ ਮਸ਼ੀਨ ਦੇ ਦਰਵਾਜ਼ੇ ਤੱਕ ਆ ਜਾਏਗਾ। ਉਹਦੇ ਵਿੱਚ ਇਹ ਹੈ ਕਿ ਬਿੱਲੋ ਜ਼ਰਾ ਆਪਣੀ ਨਾ ਫਸਟ ਕਲਾਸ ਘੁੰਮਦੀ ਫਿਰਦੀ ਰਹੇਗੀ, ਠੀਕ ਹੈ, ਕਿਉਂਕਿ ਇਹਦੇ ਦਿਨ ਮਾਸ਼ਾਅੱਲਾ ਰਹਿ ਗਏ ਨੇ ਥੋੜ੍ਹੇ, ਤੁਹਾਨੂੰ ਪਤਾ ਫੀਮੇਲ ਆਪਣੀ ਹੈਗੀ ਹੈ ਤਿਆਰ, ਅਤੇ ਇਸ ਕਰਕੇ ਬਿਹਤਰ ਇਹੀ ਮੈਂ ਕਿਹਾ ਟਾਈਮ ਨਾਲ ਚੇਂਜ ਕਰ ਲਈਏ, ਅਤੇ ਇਹਨੂੰ ਉਸ ਬੋਕਸ ਦੇ ਵਿੱਚ ਵੀ ਐਡਜਸਟ ਹੋ ਜਾਵੇ ਜਿਹੜੀ। ਹਾਂਜੀ, ਖਲਾਰਾ ਵੇਖ ਲਓ ਇੱਧਰ, ਠੀਕ ਹੈ, ਜੋ ਜਹਾਨ ਦੇ ਪਰ ਸ਼ਰ ਕਬੂਤਰਾਂ ਦੇ ਉੱਡ ਕੇ ਆ ਗਏ ਹਵਾ ਦੇ ਨਾਲ, ਸਾਰੇ ਇਹਦੇ ਥੱਲੇ ਬੜੇ ਹੋਏ ਸੀਗੇ। ਅਤੇ ਕਰਦੇ ਹਾਂ ਅੱਜ ਦੇ ਵਲੋਗ ਦਾ ਆਗਾਜ਼, ਅਤੇ ਅੱਜ ਈਦ ਦਾ ਦੂਸਰਾ ਦਿਨ ਆ ਜਨਾਬ, ਲੱਗਿਆ ਥੋੜ੍ਹਾ ਜਿਹਾ ਕੰਮ ਸਾਨੂੰ ਨਿਬੇੜਨ, ਅਤੇ ਮੈਂ ਕਿਹਾ ਬੋਕਸ ਪਹਿਲੇ ਚੇਂਜ ਕਰ ਲਈ, ਤਾਂ ਤੁਹਾਨੂੰ ਵੀਡੀਓ 'ਚ ਪਹਿਲੇ ਦੱਸਿਆ ਵੀ ਆ, ਕਿਉਂਕਿ ਬਹੁਤ ਜ਼ਰੂਰੀ ਆ। ਔਰ ਦੇਖੋ ਹੁਣ ਜ਼ਮੀਨ 'ਤੇ ਟੋਆ ਮਾਰਨ ਲੱਗੀ ਹੋਵੇ, ਪੰਜੇ ਮਾਰ ਰਹੀ ਨਜ਼ਰ ਆ ਰਹੀ ਜੀ ਨਾ, ਕਿਉਂਕਿ ਜਿਵੇਂ ਜਿਵੇਂ ਦਿਨ ਕਰੀਬ ਆਉਣੇ ਆ, ਜਿਵੇਂ ਅਸੀਂ ਹੁਣ ਈਦ ਦਾ ਦਿਨ ਸੀਗਾ, ਹਿਸਾਬਾ ਕਿਤਾਬਾ ਲਾ ਰਹੇ ਹਾਂ ਕਿ ਯਾਰ ਕੋਈ ਰਾਸ਼ਨ ਪਾਣੀ ਲੈ ਆਈਏ, ਕੋਈ ਪ੍ਰਾਹੁਣਚਾਰੀ ਆ ਜਾਊਗੀ, ਸੌ ਵਾਧੇ ਘੱਟ ਹੋ ਜਾਣਗੇ, ਇੱਦਾਂ ਉਹਨਾਂ ਨੂੰ ਵੀ ਫਿਕਰ ਆ ਕਿ ਮੈਂ ਆਪਣੀ ਜਗ੍ਹਾ ਬਣਾਵਾਂ ਜਿੱਥੇ ਮੈਂ ਬੱਚੇ ਦੇਣੇ ਆ। ਅਤੇ ਮੈਂ ਕਿਹਾ ਬਜਾਈ ਇਹ ਕੰਮ ਲੇਟ ਕਰਨ ਵਾਲਾ, ਪਹਿਲੇ ਕੰਮ ਇਹ ਕਰੀਏ, ਇਹਦਾ ਬੋਕਸ ਜਿਹੜਾ ਰੱਖ ਦਈਏ ਵੱਡਾ, ਤਾਂ ਕਿ ਖੁੱਲ੍ਹਾ ਹੋਏਗਾ। ਇਹ ਦੇਖੋ ਇਹਨਾਂ ਦਾ ਸਾਈਜ਼ ਦੇ ਵਿੱਚ ਫਰਕ ਤੁਹਾਨੂੰ ਵੀਡੀਓ 'ਚ ਨਜ਼ਰ ਆ ਰਹਿਣਾ, ਚੌੜਾ ਜ਼ਿਆਦਾ ਵਾ, ਲੰਬਾ ਘੱਟ ਆ। ਜਦੋਂ ਇਹਨਾਂ ਦਾ ਉੱਠ ਉੱਠ ਕੇ ਘੁੰਮਣਾ ਵਾ, ਇਹਦੇ ਵਿੱਚ ਇਹਦੀ ਜਗ੍ਹਾ ਥੋੜ੍ਹੀ ਆ, ਛੋਟੀਆਂ ਫੀਮੇਲ ਨੇ ਅਡਜਸਟ ਕਰ ਸਕਦੀਆਂ, ਬਿਜਲੀ ਮੋਟੋ ਅਤੇ ਉਹ ਕਰ ਸਕਦੇ, ਮਰਲੇ ਮਾਸ਼ਾਅੱਲਾ ਹਾਇਟ ਵਾਲੀ ਵੱਡੀ ਫੀਮੇਲ ਆ, ਇਸ ਵਾਸਤੇ ਇਹਦੀ ਜਗ੍ਹਾ ਵੀ ਖੁੱਲ੍ਹੀ ਚਾਹੀਦੀ ਹੈ। ਜਦੋਂ ਆਪਾਂ ਆਲਰੇਡੀ ਬੋਕਸ ਬਾਹਰ ਪਿਆ ਜੋ ਹੈਗਾ ਵਾ, ਅਤੇ ਫਿਰ ਤੰਗੀ ਪਰੇਸ਼ਾਨੀ ਕਿਸੇ ਚੀਜ਼ ਦੀ, ਫਿਰ ਇਹਨੂੰ ਚੇਂਜ ਕਰਦੇ ਹਾਂ, ਤਾਂ ਕਿ ਆਪਣਾ ਜਿਹੜਾ ਟਾਈਮ ਟਾਈਮ ਜਿਹੜਾ ਕੰਮ ਆ, ਟੈਨਸ਼ਨ ਫਰੀ ਹੋਈਏ। ਕੱਲ੍ਹ ਕਲਾਕ ਕੋਈ ਨੁਕਸਾਨ ਕਰਨਾ, ਕੋਈ ਬੱਚਾ ਖਾਣਾ ਖਾਣਾ ਥੱਲੇ ਦੇ ਕੇ ਐਕਸਪਾਇਰ ਹੋ ਜਾਵੇ, ਫਿਰ ਕਹਿਣਾ ਇੰਜ ਕਰ ਲੈਂਦੇ ਤਾਂ ਬਿਹਤਰ ਸੀ, ਉਂਝ ਕਰ ਲੈਣਾ ਤਾਂ ਬਿਹਤਰ ਸੀਗਾ। ਅਤੇ ਮੁਰਗੀ ਦਾ ਵੀ ਅੱਲਾ ਖੈਰ ਕਰੇ, ਹੁਣ ਆਸਤਾ ਆਸਤਾ ਇੱਕ ਸਾਈਡ ਬਣ ਗਈ ਹੈ, ਇੱਕ ਸਾਈਡ ਦੂਸਰੀ ਹੋਰ ਬਣਾਉਂਦੇ ਹਾਂ, ਚਲੋ ਇਹ ਵੀ ਜਿਹੜੀ ਜਗ੍ਹਾ ਘੇਰੀ ਜਾਏਗੀ ਅਤੇ ਵੀ ਜ਼ਰਾ ਟੈਨਸ਼ਨ ਖਤਮ ਹੋ ਜਾਏਗੀ। ਖੜੇ ਗਈ, ਘਰ ਵੱਲ ਦੌੜ ਗਈ, ਉਹ ਗਈ, ਉਹ ਗਈ।
ਕੁੱਤੇ ਡੱਕ ਲਈ, ਕੁੱਤੇ ਡੱਕ ਲਈ, ਅੱਗੇ ਹੋ ਗਏ ਸ਼ਾ, ਭੱਜ ਕੇ ਭੱਜ ਕੇ ਭੱਜ ਕੇ, ਕੁੱਤੇ ਤੋਂ ਵੀ ਡਰਦੀ ਨਿਕਲ ਗਈ, ਉਹ ਦੌੜ ਗਈ, ਅੱਗੇ ਹੋ ਜਾ, ਡੱਕ ਲੈ ਡੱਕ ਲੈ, ਇੱਥੇ ਹਵੇਲੀ ਵੱਲ ਨੂੰ ਕਰ ਲਾ, ਉਹ ਦੌੜ ਗਈ, ਆਰਾਮ ਨਾਲ ਨੱਪੇ ਅੰਦਰ ਚੱਲ ਜਾਣਾ, ਆਰਾਮ ਨਾਲ ਖੜੀ ਹੋ ਗਈ ਵੇਲਾ ਉੱਥੇ ਆ ਕੇ, ਮਲਕਾ ਦੌੜ ਗਈ ਆ, ਮੈਂ ਮੋਟਰਸਾਈਕਲ ਮਗਰ ਲੈ, ਮੈਂ ਮੋਟਰ ਰੋਕਦਾ ਇੱਥੇ, ਆਪੇ ਕੀ ਪਤਾ ਅੰਦਰ ਚੱਲ ਜਾਵੇ, ਉਹ ਅੱਗੇ ਕੁੱਤਾ ਖੜਾ ਤੇ ਉਹ ਫੇਰ ਨੱਸ ਗਈ ਸਿੱਧੀ, ਉਹ ਭੱਜ ਕੇ ਸ਼ਹਿਰ ਵੱਲ ਨੂੰ ਚੱਲ ਜਾਏ, ਪਿੰਡ ਵੱਲ ਨੂੰ, ਉਹ ਦੌੜ ਗਈ ਵਾਦੀ ਵੱਲ, ਡੱਕੀ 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 ਸ਼ਹਿਰ ਡੱਕੀ, ਹੌਲੀ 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 ਹੌਲੀ, ਆਰਾਮ ਨਾਲ ਜਾਣ ਦੇ ਘਰ ਵੱਲ ਨੂੰ, ਮਲਕਾ ਬਸ ਆ ਜਾ ਉਰੇ ਆ ਜਾ, ਅਖਲੋ ਆਰਾਮ ਨਾਲ ਜਾਣ ਦੇ, ਆਪੇ ਜਾਣ ਦੇ ਯਾਰ ਅੰਦਰ ਜਾਣ ਦੇ, ਬਾਬਾ ਡੱਕੀ ਇੱਕ ਵਾਰੀ, ਡੱਕੀ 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 ਡੱਕੀ, ਬਾਬਾ ਉਤਰ ਕੇ ਡੱਕੀ, ਜਾਣ ਦੇ ਗੇਟ ਵੱਲ ਅੰਦਰ ਜਾਣ ਦੇ, ਅੰਦਰ ਨੂੰ ਅੰਦਰ ਨੂੰ ਅੰਦਰ ਨੂੰ, ਉਹ ਫਿਰ ਸਿੱਧੀ ਨਿਕਲ ਗਈ, ਚੰਗਾ ਸਾਨੂੰ ਇਹਨਾਂ ਡਰਾਮਾ ਲਾਇਆ, ਚੱਲ ਮੈਂ ਤੁਰ ਕੇ ਨਾ ਮੋਟਰਸਾਈਕਲ ਸਟਾਰਟ ਕਰਕੇ ਆ, ਉਹ ਖੜੀ ਉਹਨਾਂ ਨੇ ਬੂਹੇ ਜਾ ਕੇ, ਮੈਂ ਫੜਦਾ ਆਰਾਮ ਨਾਲ ਯਾਰ, ਚੰਗਾ ਅੱਜ ਅਸੀਂ ਮਲਕਾਂ ਨੂੰ ਬਾਹਰ ਕੱਢੀ, ਹੈਂ ਉਹ ਕੜਿਆਲਾ ਲਾਇਆ ਸੀਗਾ ਤੇ ਬਾਹਰ ਕੱਢੀ ਸੀ ਤੇ ਉਹ ਦੌੜ ਗਈ, ਕਾਬੂ ਨਹੀਂ ਆ ਰਹੀ, ਕਦੀ ਐਨ ਨੱਸੀ ਜਾਂਦੀ ਕਦੀ ਐਨ, ਸਾਰਾ ਪੈਰ ਮੇਰਾ ਢੇਰ 'ਚ ਫੜ ਗਿਆ, ਤੇਰੇ ਗੋਹ ਗੋਹ ਹੋ ਗਿਆ, ਮੋਟਰਸਾਈਕਲ ਲਿਆ ਇੱਧਰ ਦੀ, ਮੈਂ ਜਾਂਦਾ ਪਿਆਰ ਨਾਲ ਫੜਦੇ ਹਾਂ, ਟੈਨਸ਼ਨ ਬਣ ਗਈ ਸੀਗਰ ਦੁਪਹਿਰ ਦਾ ਟਾਈਮ, ਓਹੋ ਮੈਂ ਤੂੰ ਪਰੇ ਤੂੰ ਨਾ ਖਾਈ, ਨਾ ਨਾ ਡਰਾਵੀ ਨਾ ਡਰਾਵੀ ਨਾ ਡਰਾਵੀ, ਲੋ ਜਾ ਮਲਕਾ ਆ ਜਾ, ਉਧਰ ਕੁੱਤਿਆਂ ਡਰਾ ਦੇਣੀ, ਆਪੇ ਵਾਪਸ ਆ ਜਾਣਾ, ਉਹਨੇ ਆਪੇ ਡੱਕ ਲੈਣੀ, ਆਪੇ ਆ ਜਾਓ ਕਿਰਨ ਵਾਪਸ, ਭਲਾ ਵੇ ਕੁੱਤਿਆਂ ਨਾ, ਕੁੱਤਿਆਂ ਡੱਕ ਲਈਏ, ਮਲਕਾ ਆ ਜਾ ਆ ਜਾ ਆ ਜਾ ਵਾਪਸ ਆ ਜਾ ਪੁੱਤਰ, ਆ ਜਾ ਇੱਧਰ ਆ ਜਾ, ਮਲਕਾ ਆ ਜਾ ਆ ਜਾ ਆ ਜਾ, ਸ਼ਾਬਾਸ਼ ਮੇਰਾ ਬੱਚਾ, ਆ ਜਾ ਆ ਜਾ, ਆਹੋ ਆਹੋ ਘੜਿਆਲਾ ਢਿੱਲਾ ਹੋ ਗਿਆ, ਪਿਆਰ ਨਾ ਪਿਆਰ ਨਾ ਪਿਆਰ ਨਾ, ਉਹ ਫੜੀ ਉਧਰੋਂ ਹੀ ਜਾਣੀ, ਉਸ ਪਾਸੇ ਫੜੀ ਜਾਣੀ, ਕਿਉਂਕਿ ਇੱਧਰ ਲਗਾਮ ਨਹੀਂ ਹੈਗੀ, ਫੜ ਲਾ ਚਲ, ਮੈਂ ਕਿਹਾ ਜਾਂਦੀ ਕਿਸੇ ਲਈ, ਉਹ ਇੱਕ ਰੱਸੀ ਖੁੱਲ ਗਈ, ਰੱਸੀ ਕਿੱਥੇ ਦੂਜੀ ਜਾਂਦੀ, ਹੈਂ ਇਹ ਲੱਗਦਾ ਤੇਰੀ ਸੱਸ ਮੇਰੀ ਗੰਢ ਖੁੱਲ ਗਈ, ਅੱਛਾ ਜੀ ਮਲਕਾ ਸਾਡਾ ਤਾਂ ਬੇੜਾ ਗਰਗਾ ਛੱਡਿਆ ਮਲਕਾ ਨੇ ਅੱਜ, ਪੈਰਾਂ ਨੇ ਇੱਧਰ ਤੂੰ ਦੇ ਸ਼ਿਦਾ ਜੁੱਤੀ ਕਿੱਥੇ ਤੇਰੀ, ਚਲ ਉਹਦੀ ਜੁੱਤੀ ਰਾਹ 'ਚ ਪਈ ਹੈ, ਤੇ ਮੈਂ ਉੱਥੇ ਜਦੋਂ ਉੱਥੇ ਛਾਲ ਨਹੀਂ ਮਾਰੀ ਅੱਗੇ ਦੀ ਢੇਰ, ਸਿੱਧੀ ਚਾਲ ਮਾਰੀ ਲੱਤ ਮੇਰੀ ਸਿੱਧੀ ਢੇਰ ਦੇ ਵਿੱਚ, ਮਲਕਾ ਤੂੰ ਸਾਨੂੰ ਚੰਗਾ ਤੰਗ ਕੀਤਾ ਹੀ, ਹੈਂ ਤੈਨੂੰ ਹੁਣ ਕੁਛ ਕਹਿਣ ਜੋਗੇ ਵੀ ਨਹੀਂ ਦਿਆਂਗੇ, ਆਪਣੀ ਮਰਜ਼ੀ ਨਾਲ ਲੱਗੀ ਸੀ ਮਸਤੀ ਮਾਰਨ, ਅੱਗੋਂ ਕੁੱਤੇ ਪਏ ਗਏ ਡਰ, ਇਹ ਡਰ ਗਈ ਕੁੱਤਿਆਂ ਤੋਂ, ਇਹਨੇ ਕਿਹਾ ਹੁਣ ਅੰਦਰ ਵੀ ਗੇਟ 'ਚ ਕੁੱਤਾ ਬਣਿਆ, ਅੰਦਰ ਹੀ ਵੜ ਚੱਲੀ ਸੀ, ਗੇਟ ਦਾ ਕਿਆ ਬਿਲਕੁਲ ਖਲੋ ਗਈ ਸੀ, ਗੇਟ ਦੇ ਸਾਹਮਣੇ ਖੜੀ ਅੰਦਰ ਕੁੱਤਾ ਭੌਂ ਗਿਆ, ਇਹਨੇ ਦੌੜ ਲਾਤੀ ਕੁੱਤੇ ਨੂੰ, ਡਰਦੇ ਨੇ, ਚੱਲ ਹੁਣ ਦੋ ਮਿੰਟ ਨਾ ਹੱਥ ਫੇਰ ਕੇ ਪਿਆਰ ਨਾਲ ਤੈਨੂੰ ਲਾਇਆ ਫਿਰ, ਹੈਂ ਸਿਖਰ ਦੁਪਹਿਰ ਜਾ ਕੇ ਸਾਨੂੰ ਵੀ ਤੰਗੀ ਦਿੱਤੀ ਤੇ ਆਪ ਵੀ ਤੰਗ ਹੋਈ ਹੈ, ਸ਼ੁਕਰ ਮੈਂ ਮੋਟਰਸਾਈਕਲ ਲੈ ਕੇ ਮਗਰ ਦੌੜ ਲਾਤੀ, ਮੈਂ ਕਿਤੇ ਪਿੰਡੋਂ ਪਰ ਆਬਾਦੀ ਵੱਲ ਚੱਲ ਜਾਂਦੀ, ਕਮ ਸੇ ਕਮ ਬੰਦਾ ਇੰਨਾ ਤਾਂ ਹੋਵੇ ਨਾ ਕਿ ਉਹ ਆਬਾਦੀ ਨੂੰ ਜਾ ਕੇ ਬੰਦਾ ਫੜ ਤੇ ਲਵੇ, ਉਹ ਸ਼ਦਾਰ ਲੈ ਕੇ ਖੜਾ ਤੇ ਮੈਂ ਕਿਹਾ ਤੇਰਾ ਪਹਿਲੇ ਆਪਣੀ ਲੱਤ ਧੋ ਲਈਏ, ਸ਼ਦਾਰ ਲਾ ਕੇ ਅੱਜ ਤੇ ਕੀਰ ਹੋ ਗਈ ਸਾਡੀ ਈਦ, ਸ਼ੁਕਰ ਕਰ ਟਾਈਮ ਲਈ ਬਚ ਗਈ ਹੈ, ਨਹੀਂ ਤੇ ਅੱਜ ਸਾਡਾ ਰਾਹ ਲੈਣਾ ਸੀ ਮਲਕਾ ਨੇ, ਜੁੱਤੀ ਉੱਤੇ ਕਿਤੇ ਲਾਈ ਦੌੜਾਂ ਲਾ ਲਾ, ਬੁਰੇ ਹਾਲ ਹੋ ਗਏ, ਹੁਣ ਪੈਰ ਧੋਈਏ ਵੇਖੋ ਕੀ ਹਾਲਾਤ ਕਰ ਛੱਡੇ ਨੇ,
ਸਾਡੀਆਂ ਦੌੜਾਂ ਲਵਾਉਣ ਤੋਂ ਬਾਅਦ ਤੁਹਾਨੂੰ ਮੈਂ ਫੈਮਿਲੀ ਵਿਖਾਵਾਂ, ਠੀਕ ਹੈ। ਉਹ ਪਿਓ ਪੁੱਤ ਦੋਵੇਂ, ਪਿਓ ਪੁੱਤ ਹੈ ਨਾ, ਦੋਵੇਂ ਪਿਓ ਪੁੱਤ ਇਕੱਠੇ ਰਲ ਕੇ ਮਿੱਟੀ ਫੋਲਣ ਲੱਗੇ ਹੋਏ ਆ, ਅਤੇ ਮਾਂ ਵੀ ਭੱਜ ਕੇ ਇਹਦੇ ਕੋਲ ਆ ਗਈ। ਇਹ ਵੇਖੋ, ਇਹ ਬਾਪ ਆ, ਪਿੱਛੇ ਇਹਦਾ ਬੇਟਾ ਹੈ, ਦੋਵੇਂ ਜਿਹਨੇ ਮਿੱਟੀ ਫੁੱਲਣ ਲੱਗੇ ਆ। ਕਿਆ ਬਾਤ, ਪਤਾ ਨਹੀਂ ਉਹਨੂੰ ਸਿਖਾ ਰਿਹਾ ਜਾਂ ਦੋਵਾਂ ਜਗ੍ਹਾ ਠੰਡੀ ਲੱਭ ਗਈ ਹੈ, ਮਸਤੀ ਮਾਰਨ ਲੱਗੇ ਦੋਵੇਂ। ਲਓ ਜੀ, ਈਦ ਦਾ ਦੂਸਰਾ ਦਿਨ ਜੇ, ਠੀਕ ਹੈ, ਅਤੇ ਕੋਸ਼ਿਸ਼ਾਂ ਫੁੱਲ ਜਾਰੀ ਹੈ, ਅਤੇ ਗੜੇ ਮੁਰਦੇ ਜਿੱਦਾਂ ਕਹਿੰਦੇ ਨਾ ਖਾੜੇ ਜਾ ਰਹੇ, ਗੜੀਆਂ ਜੜ੍ਹਾਂ ਖਾੜੀਆਂ ਜਾ ਰਹੀਆਂ, ਜਗ੍ਹਾ ਬਣਾਈ ਜਾ ਰਹੀ ਕੁੱਤੀ ਬੰਨਣ ਵਾਸਤੇ ਇੱਥੇ। ਅਤੇ ਵਾਰਿਸ ਭਾਈ ਨੂੰ ਵੀ ਅੱਜ ਨਾਮ ਸਾਡੇ ਕੋਲ ਆ, ਅਸੀਂ ਕਿਹਾ ਉਹ ਰਾਜ ਕਾਮਾ ਸੂਤਰਾ ਕਰਾਈਏ, ਇਸ ਪਾਸੇ ਆਓ, ਇੱਧਰ ਸਹੀ ਨਜ਼ਰ ਆਇਆ, ਉੱਧਰ ਬੈਠ ਪੈਂਦੀ, ਕਾਮਾ ਸੂਤਰਾ ਕਰਾਈਏ। ਦੋਸਤੋ, ਸਟੈਲਾਂ ਨੂੰ ਕਰਾ ਰਹੇ ਹਾਂ ਟੋਨੀ ਕੋਲ, ਅੱਧਾ ਘੰਟਾ ਹੋ ਗਿਆ ਵਾ। ਇਹ ਦੱਸਣਾ ਹੀ ਬਣਿਆ ਕਿ ਚੋਰਾਂ ਨੂੰ ਮੋਹਰ ਪੈ ਗਿਆ, ਗੱਲ ਪੂਰੀ ਦੱਸੋ ਜਰਾ। ਚੋਰਾਂ ਨੂੰ ਮੋਹਰ ਪੈ ਗਿਆ, ਦੱਸੋ ਜਰਾ। ਚਮੜੇ ਦਾ ਪਾਇਆ ਸੀ ਉਹਨੂੰ, ਚਮੜੇ ਥਾਣੀ ਮੂੰਹ ਪਾ ਕੇ ਸਟੈਲਾਂ ਦੇ ਲੱਕ ਨੂੰ, ਤੇ ਭੈਣ ਗਿਆ ਚਮੜਾ ਵੀ ਪਾੜਤਾ ਉਹਨੇ। ਅੱਗੋ ਇੱਧਰੋਂ ਕੀ ਹੋਇਆ ਵੀ ਦੱਸੋ ਭਾਈ, ਇਹ ਖੁੱਲੀ ਆ, ਸਾਵਾਂ ਚੱਕ ਇਹਨੇ ਪਾ ਲਿਆ, ਉਹ ਪਹਿਲਾਂ ਜਿੰਨਾ ਅਸੀਂ ਖਬੇ ਆ ਉਹਨਾਂ ਫਿਰ ਇਹਨਾਂ ਦਾ ਚੱਕ ਛਡਾਉਣ ਤੇ ਖਬੇ ਛਡਾਉਣ ਤੇ ਖਬੇ ਉਹ ਤਾਂ ਭਾਈ ਸਟਿੱਕ ਸਾਡੇ ਕੋਲ ਸੀ ਹੈ, ਉਹ ਕੁੱਤੇ ਦੇ ਲੱਗੇ ਪਈ ਆ, ਇਸੇ ਕਰਕੇ ਭਾਈ ਲਾਗੇ ਰੱਖੀ, ਇਸੇ ਕਰਕੇ ਰੱਖੀ, ਜੇ ਉਹ ਹੜਦਾ ਸੀ ਤੇ ਇਹ ਫੜ ਲੈਂਦੀ, ਇਦਾਂ ਹੀ, ਤੇ ਜੇ ਇਹ ਛੱਡਦਾ ਸੀ ਤੇ ਉਹ ਫੜ ਲੈਂਦੀ। ਲਓ ਜੀ ਵੀਰੋ, ਅੱਜ ਪਤਾ ਟੋਨੀ ਨੇ ਵੀ ਲੱਗ ਗਿਆ ਜੇ ਕਿ ਕਿੰਨੇ ਵੀ ਸੌ ਹੁੰਦੇ ਆ, ਅੱਗੇ ਮਾਰੇ ਹੀ ਆ, ਡਾਲਾ ਢਾ ਰੱਖਿਆ, ਹਾਲਾਂਕਿ ਮੂੰਹ ਪਏ ਹੋਏ ਸੀਗੇ ਦੋਵਾਂ ਦੇ ਨਾ, ਮਜ਼ਲ ਦੋਵਾਂ ਦੇ ਚੜੇ ਹੋਏ ਸੀਗੇ, ਫਿਰ ਵੀ ਸਟੈਲਾਂ ਨੇ ਢਾ ਲਿਆ, ਸਟੈਲਾਂ ਕਹਿੰਦੀ ਤੈਨੂੰ ਮੈਂ ਦੱਸ ਨਹੀਂ ਕਿੰਨੇ ਵੀ ਸੌ ਹੁੰਦੇ ਆ। ਲਓ ਜੀ, ਅਸੀਂ ਟਰਾਈ ਕਰਨੀ ਅੱਜ ਵੀ ਤੇ ਕੱਲ ਵੀ, ਨਹੀਂ ਤੇ ਜਿਹੜਾ ਨੈਕਸਟ ਪ੍ਰੋਸੀਜਰ ਹੋਣਾ ਜੇ ਤੁਹਾਨੂੰ ਇੰਟਰ ਲੱਗੇ ਦੱਸਾਂਗੇ, ਕੋਸ਼ਿਸ਼ ਅਸੀਂ ਪੂਰੀ ਕਰਨੀ ਹੈ ਕਿ ਟੋਨੀ ਕੋਲੋਂ ਸਟੈਲਾ ਕ੍ਰਾਸ ਹੋ ਜਾਵੇ, ਚਾਹੇ ਇੱਕ ਦਫਾ ਹੀ ਹੋ ਜਾਵੇ, ਬਾਕੀ ਜਨਾਬ ਅੱਲਾਹ ਕੇ ਉਮੀਦ ਆ ਕਿ ਇਨਸ਼ਾਅੱਲਾ ਬਿਹਤਰ ਹੀ ਹੋਏਗਾ। ਕੋਸ਼ਿਸ਼ ਲੱਗੇ ਹਾਂ ਪੂਰੀ ਕਰਨ, ਵੇਖੋ ਜਨਾਬ ਇਹਨੂੰ ਬੰਨਣ ਵਾਸਤੇ ਜਗ੍ਹਾ ਬਣਾ ਰਹੇ ਇੱਥੇ ਥੱਲੇ, ਤਾਂ ਕਿ ਇਹ ਜਿਹੜਾ ਨਾ ਆਪਣਾ ਸਿਰ ਨਾ ਉੱਪਰ ਚੱਕ ਸਕੇ, ਘੁੰਮ ਕੇ ਲੜੇ ਨਾ, ਕਿਉਂਕਿ ਆਲਰੇਡੀ ਟੋਨੀ ਨੇ ਮਜ਼ਲ ਪਾਇਆ, ਮਗਰ ਇਹ ਵੀ ਬਹੁਤ ਤੰਗ ਕਰਦੀ ਹੈ, ਅਤੇ ਵੇਖੋ ਹੁਣ ਇੱਕ ਦਫਾ ਹੀ ਹੋ ਜਾਵੇ ਸਾਡੇ ਵਾਸਤੇ, ਤਾਂ ਉਹ ਵੀ ਮੈਂ ਕਹਿੰਦਾ ਹਜ਼ਾਰਾਂ ਦਫਾ ਹੀ ਹੈ। ਲਓ ਜੀ ਵੀਰੋ, ਇਹ ਟੋਨੀ, ਅਤੇ ਖੱਪਣ ਤੋਂ ਬਾਅਦ ਇੱਕ ਕੁਲੀਆ ਲਾਇਆ, ਤਾਂ ਕੁਲੀਆ ਨਾਲ ਹੋ ਗਈ ਕ੍ਰਾਸ। ਹਾਂਜੀ, ਤੋ ਹੋਈ ਵੀ ਜਨਾਬ ਆਪਣੇ ਆਪ ਹੀ ਜੇ, ਇਹ ਟੋਨੀ ਆਪਣਾ, ਅੱਜ 11 ਤਰੀਕ ਈਦ ਦਾ ਦੂਸਰਾ ਦਿਨ ਆ ਜੀ, ਅਤੇ ਇਹ ਆਪਣੀ ਸਟੈਲਾ ਕੁਈਨ, ਐਲਰਜੀ ਹੋਈ ਹਰ ਦਫਾ ਜਦੋਂ ਹਿੜਦੇ ਹੁੰਦੀ ਉਹਨੂੰ ਐਲਰਜੀ ਹੋ ਜਾਂਦੀ ਜਨਾਬ, ਅਤੇ ਅੱਜ ਕ੍ਰਾਸ ਹੋ ਗਈ ਜੇ। ਹਾਂਜੀ ਵਾਰਿਸ ਭਾਈ, ਹਿੰਮਤ ਹੈ, ਮਦਦ ਦੇਖਦਾ, ਇਹ ਹੁਣ ਦੇਖ ਜਾਣੀ ਪੈਣੀ ਆਪਣੀ ਸੁਖਨਾ, ਜਿਹੜੀ ਸੁਖਨਾ ਆਪਣੀ ਲਾਉਣੀ ਪੈਣੀ, ਲਾਉਣੀ ਪੈਣੀ ਭਾਈ, ਜਿਹੜੀ ਕਰ ਲਓ ਲਾਉਣੀ ਪੈਣੀ, ਕਰ ਲਈ ਉਹ ਪੂਰੀ ਕਰਨੀ ਚਾਹੀਦੀ, ਅੱਲਾ ਖੈਰ ਕਰੇ ਇਨਸ਼ਾਅੱਲਾ ਤਾਲਾ। ਇਹ ਭਾਈ ਜੀ ਦੇਖ ਸੁਖੀ ਸੀ ਤੇ ਫਿਰ ਟੋਨੀ ਕੋ ਕੁੱਤੀ ਕ੍ਰਾਸ ਹੋਈ ਆ, ਤੁਸੀਂ ਹਾਸੇ 'ਚ ਲੈਣਾ ਇਹ ਗੱਲ, ਜਦੋਂ ਸਟੈਲਾ ਨੇ ਪਹਿਲੇ ਦੀ ਬੱਚੇ ਦਿੱਤੇ ਨਾ, ਮੈਂ ਸੁਖਨਾ ਸੁਖੀ ਸੀ, ਮੈਂ ਕਿਹਾ ਜੀ ਸੁਲਤਾਨ ਬਾਬੂ ਉਦੋਂ ਅਸੀਂ ਕੋਕੋ ਕ੍ਰਾਸ ਕਰਾ ਕੇ ਲਿਆਏ ਸੀ, ਮੈਂ ਕੋਕੋ ਸੂਪ ਵੇ ਸਾਡੀਆਂ ਦੋਵੇਂ ਫੀਮੇਲਾਂ ਸੂਪਣ, ਤਾਂ ਹੀ ਜਨਾਬ ਸੁਲਤਾਨ ਬਾਬੂ ਉਧਰ ਦੇਖ ਕੇ ਆਵਾਂਗੇ, ਸਾਡੀਆਂ ਕੁੱਤੀਆਂ ਸੁਗੀਆਂ, ਬੱਚੇ ਜਵਾਨ ਹੋ ਗਏ, ਸਾਡੇ ਕੋਲ ਜਾ ਨਾ ਹੋਇਆ, ਫਿਰ ਅਗਲੀ ਦਫਾ ਇਹਦੇ ਬੱਚੇ ਐਕਸਪਾਇਰ ਹੋ ਗਏ ਭਾਈ, ਸਪੈਸ਼ਲ ਗੇਮ ਯਾਦ ਆ ਵੀਡੀਓ, ਮੈਂ ਪੈਸੇ ਦੇ ਕੇ ਆਇਆ ਸੀਗਾ, ਉਹ ਮੈਂ ਦੇਖਦੇ ਆਇਆ ਜਨਾਬ, ਤੇ ਆਦਿ ਮੈਂ ਕਿਹਾ ਜੇ ਹੋ ਜਾਵੇ ਤੇ ਇਨਸ਼ਾਅੱਲਾ ਤਾਲਾ ਸਾਡੀ ਹਾਜ਼ਰੀ ਇਨਸ਼ਾਅੱਲਾ ਸੁਲਤਾਨ ਬਾਬੂ ਹੋਏਗੀ। ਇੱਕ ਮੁਰਾਦ ਜਿਹੜੀ ਹੁੰਦੀ ਨਾ ਮੰਨਤ, ਇੱਕ ਦਿਲ ਦੀ ਚਾਹਤ ਹੁੰਦੀ ਬੰਦੇ ਦੀ, ਹੋਰ ਕੁਛ ਨਹੀਂ ਹੈਗਾ, ਠੀਕ ਹੈ, ਇੰਨਾ ਸ਼ੌਂਕ ਯਾਰ ਮੇਰਾ ਕੰਮ ਹੋ ਜਾਵੇ ਮੈਂ ਅੱਜ ਕਰਾਂਗਾ, ਤੇ ਚਲੋ ਇਨਸ਼ਾਅੱਲਾ ਤਾਲਾ ਸੀ ਇੱਕ ਦਫਾ ਫਿਰ ਅਕਬਰ ਸਰਕਾਰ ਦੇ ਇਕੱਠੇ ਵਾਰਸ ਪਾਈ ਜ਼ਿੰਦਗੀ ਦਾ ਗੇੜਾ ਲਾ ਕੇ ਆਵਾਂਗੇ, ਅੱਲਾ ਖੈਰ ਕਰੇ, ਠੀਕ ਹੈ, ਤੇ ਕੋਸ਼ਿਸ਼ ਕੀਤੀ ਹੈ, ਅੱਲਾ ਨੇ ਕਾਮਯਾਬ ਕਰ ਦਿੱਤਾ ਦੋਸਤੋ, ਤੇ ਅੱਜ ਦੇ ਵਲੌਗ ਦਾ ਇੱਥੇ ਕਰਦੇ ਇਖਤਾਮ, ਜਿੰਨਾ ਅਸੀਂ ਫਸੇ ਹਾਂ, ਤੇ ਵਾਰਸ ਭਾਈ ਨੂੰ ਪੁੱਛੋ, ਮੈਂ ਇਹਨੂੰ ਪੱਟੇ ਤੋਂ ਫੜ ਕੇ ਰੱਖਿਆ ਕੁੱਤੇ ਨੂੰ, ਵਾਰਸ ਭਾਈ ਪਰੇ ਗਏ ਆ, ਮੈਂ ਭੱਜ ਗਿਆ ਕਿ ਮੈਂ ਕਿਹਾ ਇਹਨੂੰ ਫੜ ਕੇ ਰੱਖਿਓ, ਉਹ ਗਲਤੀ ਨਾਲ ਮੇਰਾ ਅੰਗੂਠਾ ਦਬਾ ਤਾ, ਮੇਰੀ ਏਡੀ ਕੁ ਚੀਕ ਪਈ ਨਾ, ਇਹਨਾਂ ਗਿਆ ਬਲੀ ਕੁੱਤੇ ਨੇ ਫੜ ਲਿਆ ਮੂੰਹ ਹੱਥ ਜਿਹੜਾ ਅੰਗੂਠਾ, ਉਹ ਮੈਂ ਚੋਰੀ ਉਹਨਾਂ ਨੇ ਤੁਸੀਂ ਹੱਥ ਦੇ ਉੱਤੇ ਹੱਥ ਰੱਖਿਆ ਤੇ ਮੇਰਾ ਅੰਗੂਠਾ ਵਿੱਚ ਆ ਗਿਆ, ਮੇਰਾ ਨਾਖੁਨ ਟੁੱਟਿਆ, ਦਰਦ ਬੜਾ ਕਰਦਾ। ਦੋਸਤੋ, ਅੱਜ ਦੇ ਵਲੌਗ ਦੇ ਇੱਥੇ ਕਰਦੇ ਇਖਤਾਮ, ਸਾਡੀ ਆਪੀਦ ਹੋ ਗਈ ਆ, ਯੋਗ ਤੁਹਾਡੀ ਵੀ ਹੋ ਗਈ, ਦੁਆ ਯਾਦ ਰੱਖਿਓ, ਫਿਰ ਅੱਲਾ ਹਾਫਿਜ਼।